اللہ الرحمن الرحیم السلام علیکم دوستو کی دو امید کرنا سارے دوست پر آج ٹھیک ٹھاک ہوں گے جڑے بھی چینل تے نئے نے چینل نو سبسکرائب کر دو تے ویڈیو نو لائک کر دو جے دی اپن کرنے دی ویڈیو شروع ہاں جی جی گڈی اپنی گئی ہے آ دیکھ رہے ہو گڈی اپنی آ گئی ہے تے گڈی کون لے گیا گڈی شانی لے گیا ہے شانی دوسری کمپنی چ گیا ہی کام تے صبح 5 بجے سر کی 5:30 بجے نال تے اپاں نو کہیا ہی یار کہ گڈی ساڈی جڑی ہے نا ایتھے بلڈنگ تے کھلار جائے کیوں کیوں کہ شانی دے روم کمپنی چ ہی تے اونے صبح ٹائم نال جانا ہی تے میں کہیا یار گڈی تو ایتھے کھلار جائے میرے والی تے پچھو دوسرے منڈے آون دے جنہاں نال تو جانا تے پے کے انہاں نال ٹر جائے کیونکہ میرے کول ایتھے گڈی کوئی نہیں میں جا کے کمپنی چ گی لے کے آدھا جا کل اپنے نال ڈرائیور گیا جنہوں گی کی جانچ ہی اجو چینج ہو گئی اج اپنے نال ہور بندہ جا رہا تو چلو چلنے کمپنی چلتے چل کے وہ بندے نو چکیے تو پھر کمپنی چ چلیے جتوں گی لوڈ کرنی ہاں جی جی کمپنی چ جان سے پہلے آپ پٹرول پمپ تو چلیں گے تو ڈیزل جڑا نا پوا لیے پتا کوئی نہیں آپ مکے جانا یا چدے ہی ہاں دیکھنے اتنے چل کے کدھر کا لوڈ آپ مل جائے اتو آپ تیل پواں گے اسیاں اگے پہلے روہا ہے اسیاں ہور پواں گے بڑا کیونکہ ٹنکی یہ ویڈی ہے مکے بھی گئے ہو کے آئی ہوں گے آپ جی آپ ہاں فتورا دے دو ریٹ 1 روپیہ ہاں جی جی ڈیزل آپ لیا کو گی جی ہوں چلنے یہ چکی ہاں جی جی اپنی کمپنی ہے تین قادر جی ہاں جی جی آ گیا منڈا تو آپ جا رہے ہیں جی ہوں لوڈ کرا ٹھیک ہے عبد القادر سر جی چلیے سر آپ یہ نام جی عبد القادر مصر تو مصر ہاں جی جی گی آپ لائی ہے لا تو ہوں اندر چل کے اپنا وہنے کی سمان ہے جدے کا مکے کا گی آپ لا لیے کمپنی ہے تو اندر جا رہے ہیں آپ ہاں جی بابا جی آ گئے آپ اندر کمپنی چ تو سامان جڑا اپنے کو لوڈ ہے وہ مکے دئیے ٹھیک ہے مکے دئی لوڈ ہے کیونکہ رات کا ٹرالا آیا سامان بہت جی ہے آپ مکے چلیں گے سامان بابا جی آئی چلو کرنے چیک کتنے کتنے پیا اپنا سامان دیکھ رہے یہاں کے بچ ہی سامان مکے کا پیا بھی آپ گڈے ہے دو پیس ایک وہ سارے پیس ہیں تو یہاں دے ہور بھی ہے وہ کھ کے تو پھر لے کے چلنا ہاں جی جی گی اپنی ہو گئی ہے جی لوڈ اگدا بھی ہے سارا سامان گی ہوں اگے تو چلیے جی بابا جی گی چلے ناشتہ کریں گے ناشتہ کر کل والی ہاں جی بابا جی روٹی چوٹی کھا کے آپ ہوں گی جا رہے ہیں اپنی گی ہے چاچا نال وہ گی اپنی جا رہے ہیں آپ گی کو چلنے آپ مکے چلو نکل آئے جی ٹھیک ہے اس ٹائم آپ جدے سی ہیں نکل رہے ہیں باہر جا رہے ہیں مکے والوں ٹھیک ہے تو پہلا اپنا کسٹمر جڑا وہ زائدی دے وچ مکے دے نال ہی مکے وڑدے ہیں ساری پہلا زائدی دے وچ پہلا اپنا کسٹمر سب تو پہلا وہ چلیں گے وہ
ਉਹਦੇ ਦੋ ਟੇਬਲ ਨੇ ਉਹ ਚੱਲ ਕੇ ਲਾਣੇ ਤੇ ਮੈਂ ਇਥੋਂ ਜੱਦੇ ਦੇ ਵਿੱਚੋਂ ਨਿਕਲੀ ਜੋ ਠੀਕ ਹੈ ਕਰਕੇ ਕ੍ਰਾਸ ਤੇ ਫਿਰ ਆਪਾਂ ਚਲਾਉਣੀ ਆ ਲੋਕੇਸ਼ਨ ਅੱਗੇ ਆ ਗਈ ਤਫਤੀ ਕ੍ਰਾਸ ਕਰੀਏ ਫਿਰ ਮੈਂ ਹਾਂਜੀ ਜੀ ਤਫਤੀਸ਼ ਆਪਾਂ ਕਰ ਲਏ ਕ੍ਰਾਸ ਅਤੇ ਲੋਕੇਸ਼ਨ ਆਪਣੀ 14 ਮਿੰਟਾਂ ਦੀ ਆਪਣਾ ਅੱਗੇ ਗੱਡੀ ਜਾ ਰਹੀ ਹੈ ਟਰਾਲਾ ਦੁਬਈਓ ਆਇਆ ਦੁਬਈਓ ਆਇਆ ਟਰਾਲਾ ਜੀ चलो चलिए कस्टमर को ले तो चल के समान लाइए फिर हाँ जी जी आ गया जी आगे मक्का मक्के की हदूद चापा हो गए जी दाखिल देख रहे हो इतों मक्के की हदूद शुरू हो जाती है हाँ जी जी आप पहुँच गए कस्टमर के घर के कोल ठीक है इतने कितने इधर कितने घर है वह आप समान करने से आई उधर ਚੈੱਕ ਕਰੋ ਗੱਡੀ ਫੁੱਲ ਨਹੀਂ ਪਈ ਆਪਣੀ ਅੱਜ ਹਾਂਜੀ ਜੀ ਆ ਦੋ ਟੇਬਲ ਹਾਂਜੀ ਜੀ ਦੋ ਟੇਬਲ ਹੁਣ ਲਾਹੜੇ ਨੇ ਹੁਣ ਗੱਡੀ ਤੋਂ ਕਰੀਏ ਦਰਵਾਜ਼ੇ ਬੰਦ ਦਰਵਾਜ਼ਾ ਖੁੱਲ੍ਹਾ ਬੰਦ ਕਰਕੇ ਨਿਕਲੀਏ ਅਗਲੇ ਕਸਟਮਰ ਬਾ ਮਫਤੂ ਹੱਗਤ ਅੱਲਾਹ ਹਾਂਜੀ ਜੀ ਦੂਸਰੀ ਲੋਕੇਸ਼ਨ ਆਪਾਂ ਲਾ ਲਈ 8 ਮਿੰਟਾਂ ਦੀ ਹੈ ਮਲਕ ਫਾਹਦ ਹੈ ਮਲਕ ਫਾਹਦ ਉੱਥੇ ਆਪਾਂ ਕਸਟਮਰ ਤੇ ਚਲੋ ਚੱਲਦੇ 8 ਮਿੰਟਾਂ ਦੀ ਲੋਕੇਸ਼ਨ ਮਲਕ ਫਾਹਦ ਮੱਕਾ ਪਹੁੰਚ ਗਏ ਜੀ ਦੂਸਰੇ ਹਲਕੇ ਇਹਦਾ ਵੀ ਲਾਜ ਹਾਂਜੀ ਬਹੁ ਜੀ ਕੰਮ ਆਪਣਾ ਜਿਹੜਾ ਦੋ ਕਸਟਮਰ ਰਹਿ ਗਏ ਆ ਕੰਮ ਇੱਕ ਪੈ ਗਿਆ ਸੀ ਵਿੱਚ ਚੌਧਰੀ ਸਾਡੇ ਨੇ ਮੋਬਾਈਲ ਆਪਣਾ ਤੋੜ ਲਿਆ ਸੁੱਟ ਕੇ ਜਦੋਂ ਆਪਾਂ ਦੂਸਰੇ ਕਸਟਮਰ ਕੋਲ ਗਏ ਹਾਂ ਨਾ ਉਹ ਮੋਬਾਈਲ ਟੁੱਟ ਗਿਆ ਸੀ ਇਹਦਾ ਅਤੇ ਜਿਹਦੀ ਵਜ੍ਹਾ ਤੋਂ ਹੁਣ ਆਪਣੇ ਮੋਬਾਈਲ 'ਤੇ ਹੀ ਸਾਰਿਆਂ ਕਸਟਮਰਾਂ ਨੂੰ ਕਾਲ ਕਰ ਰਹੇ ਹਾਂ ਅਤੇ ਲੋਕੇਸ਼ਨ ਵਗੈਰਾ ਮੰਗਾ ਰਹੇ ਹਾਂ ਅਤੇ ਜਾ ਰਹੇ ਹਾਂ ਇੱਕ ਕਸਟਮਰ ਹੈ ਜਬਲੇ ਨੂਰ ਇੱਕ ਰਸ਼ ਦੀ ਆ ਦੋ ਕਸਟਮਰ ਆਪਣੇ ਰਹਿ ਗਏ ਨੇ ਲਾ ਕੇ ਫਿਰ ਇਨਸ਼ਾ ਅੱਲਾ ਜਿੱਦੇ ਨੂੰ ਜਾਣੇ ਜਾ ਕੇ ਮੋਬਾਈਲ ਸਹੀ ਕਰਵਾਉਂਦੇ ਹਾਂ ਅਤੇ ਫਿਰ ਇਨਸ਼ਾ ਅੱਲਾ ਕੰਮ ਮੁੱਕੇਗਾ ਸਾਡਾ ਕਰ ਜਾਵਾਂਗੇ ਅਤੇ ਹੁਣ ਦੋ ਕਸਟਮਰ ਲਾ ਲਈਏ ਆਪਾਂ ਤਾਂ ਮੌਸਮ ਜਿਹੜਾ ਨਾ ਉਹ ਵੀ ਚੇਂਜ ਹੋ ਗਿਆ ਤਾਂ ਦੇਖ ਰਹੇ ਹੋ
ਬਾਰਿਸ਼ ਬਾਰਿਸ਼ ਵਾਲਾ ਮੌਸਮ ਹੋਇਆ ਪਿਆ ਬਾਰਿਸ਼ ਨਾ ਆਈ ਹੈ ਬਸ ਇੱਥੇ ਹੋਰ ਕਰ ਕਿਉਂਕਿ ਸਮਾਨ ਹੈ ਆਪਣੇ ਕੋਲ ਗੱਡੀ 'ਚ ਅਤੇ ਬਾਰਿਸ਼ ਆ ਗਈ ਕੰਮ ਖਰਾਬ ਹੋ ਜੀ ਬੱਦਲ ਹੋਇਆ ਬਹੁਤ ਮੱਕੇ ਅੱਜ ਚੈੱਕ ਕਰੋ ਜੀ ਮੌਸਮ ਇੱਧਰ ਜਿਹੜਾ ਨਾ ਪੂਰਾ ਬੱਦਲ ਹੋਇਆ ਅਤੇ ਬਾਰਿਸ਼ ਹੋ ਰਹੀ ਹੈ ਆਪਾਂ ਇਸ ਟਾਈਮ ਆ ਬਹਿਰਾਤ ਹਾਂਜੀ ਬਾਬਾ ਜੀ ਆਪਾਂ ਜਿੱਧਰ ਨੂੰ ਜਾ ਰਹੇ ਹਾਂ ਨਾ ਉੱਧਰ ਹੀ ਹਨੇਰਾ ਹੋਇਆ ਵੇਖ ਰਹੇ ਤੈਫ ਵਾਲੀ ਸਾਈਡ 'ਤੇ ਆ ਰਸ਼ ਦੀ ਆ ਅਤੇ ਉੱਧਰ ਜਿਹੜਾ ਨਾ ਲੱਗਦਾ ਮੌਸਮ ਖਰਾਬ ਹੈ ਬਾਬਾ ਉੱਧਰ ਰਸ਼ ਦੀ ਆਪਣਾ ਇੱਕ ਕਸਟਮਰ ਹੈ ਜਬਲੇ ਨੂਰ ਅਤੇ ਮੌਸਮ ਉੱਧਰ ਦਾ ਚੌਧਰੀ ਖਰਾਬ ਹੀ ਲੱਗਦਾ ਪਿਆ ਲੱਗਦਾ ਬਾਰਿਸ਼ ਹੋ ਰਹੀ ਹੁਣ ਉੱਥੇ ਜਾਂਦੇ ਹਾਂ ਅਤੇ ਵੇਖਦੇ ਚੱਲ ਕੇ ਇਹਦੇ ਤਾਂ ਬਾਬਾ ਜੀ ਫੁੱਲ ਹੀ ਹਨੇਰਾ ਕੱਪ ਹੋ ਗਿਆ ਅਜੇ ਅਜੇ ਟਾਈਮ ਤਾਂ ਨਹੀਂ ਹੋਇਆ ਹਨੇਰੇ ਦਾ ਬੱਦਲ ਦੀ ਵਜ੍ਹਾ ਨਾਲ ਜਿਹੜਾ ਨਾ ਹਨੇਰਾ ਹੋ ਗਿਆ ਲਾਈਟਾਂ ਬੰਬਾ ਲਈਆਂ ਦੇਖ ਰਹੇ ਜੀ ਸ਼ਰਾ ਆ ਰਸ਼ ਦੀ ਆ ਅਤੇ ਇੱਥੇ ਆਪਣਾ ਲਾਸਟ ਕਸਟਮਰ 8 ਮਿੰਟਾਂ ਦੀ ਲੋਕੇਸ਼ਨ ਇਹਦੀ ਲਾ ਗਏ ਅਤੇ ਫਿਰ ਇਨਸ਼ਾਅੱਲਾ ਚੱਲੇ ਆਪਾਂ ਚੱਲਾਂਗੇ ਅਤੇ ਟਾਈਮ ਹੋ ਗਿਆ 6:00 ਅਤੇ ਕੋਈ 12-13 ਮਿੰਟ ਹੋ ਗਏ ਠੀਕ ਹੈ ਇਨਸ਼ਾਅੱਲਾ 6:30 ਤੱਕ ਲਾ ਕੇ ਚਲੋ ਵਾਪਸ ਨਿਕਲਾਂਗੇ ਠੀਕ ਹੈ ਪਹੁੰਚ ਗਏ ਆਪਾਂ ਕਸਟਮਰ ਲਾਸਟ ਕਸਟਮਰ ਇਹਦੀ ਵਾਸ਼ਿੰਗ ਮਸ਼ੀਨ ਹੈ ਉਹ ਲਾਉਂਦੇ ਹਾਂ ਅੱਗੇ ਭਾਈ ਵਾਲੀ ਵਾਸ਼ਿੰਗ ਮਸ਼ੀਨ ਨਿਕਲ ਆਏ ਹਾਂ ਮੱਕਿਆਂ ਦੇ ਕਸਟਮਰ ਦਾ ਲਾ ਕੇ ਆਪਾਂ ਜਾਣਾ ਫਲਸਤੀਨ ਜਿੱਦੇ ਗਿਆ ਚੌਧਰੀ ਦਾ ਮੋਬਾਈਲ ਸਹੀ ਕਰਵਾਉਣਾ ਮੋਬਾਈਲ ਖਰਾਬ ਹੋ ਗਿਆ ਹਾਂਜੀ ਜੀ ਬਾਬਾ ਜੀ ਆਪਾਂ ਪਹੁੰਚ ਗਏ ਹਾਂ ਜੀ ਫਲਸਤੀਨ ਅਤੇ ਸ਼ੂਫੇਨ ਮਹੱਲਾ ਵੇਖ ਕਿੱਥੇ ਦੁਕਾਨ ਨਹੀਂ ਸਾਨੂੰ ਦੱਸੀ ਇੱਥੇ ਦੁਕਾਨ ਕੋਈ ਆਉਂਦਾ ਅੱਗੇ ਵੀ ਮੈਂ ਸਕਰੀਨ ਇਹਦੀ ਪਵਾਈ ਸੀ ਟੁੱਟੀ ਸੀ ਦੁਕਾਨਾਂ ਫਲਸਤੀਨ ਅਤੇ ਸਾਰੀਆਂ ਮੋਬਾਈਲਾਂ ਦੀ ਇੱਧਰ ਹੀ ਇੱਥੇ ਕਿਤੇ ਗੱਡੀ ਲਾਉਣਾ ਵਾ ਜਿਹੜਾ ਨਾ ਇੱਧਰ ਤੇ ਰੋਹਿਤ ਸ਼ੂਫਾ ਨਾਲ ਦੋ ਹਜ਼ਾਰ ਹੋਏਗੀ ਹਾਂਜੀ ਬਾਬਾ ਜੀ 9:30 ਹੋ ਗਏ ਆ ਮੋਬਾਈਲ ਹੋ ਗਿਆ ਸਹੀ ਮੁੰਡੇ ਦਾ ਫੋਨ ਉਹਦਾ ਆ ਗਿਆ ਅੱਜ ਮੈਨੂੰ ਲੈ ਜਾਏ ਕਿਉਂਕਿ ਉੱਥੇ ਜਗ੍ਹਾ ਤੁਹਾਨੂੰ ਵੇਖਿਆ ਕਿਵੇਂ ਰਸ਼ ਸੀ ਜਗ੍ਹਾ ਜੂਗਾ ਕੋਈ ਨਹੀਂ ਗੱਡੀ ਖਲਾਰਾ ਨਾ ਇਸ ਹਫ਼ਤੇ ਆਪਾਂ ਇਸ ਲਈ ਆਪਾਂ ਅੱਗੇ ਆ ਗਏ ਹਾਂ ਕੁਬਰੀ ਫਲਸਤੀਨ ਰੋਡ 'ਤੇ ਠੀਕ ਇੱਥੇ ਪਾਰਕਿੰਗ ਹੈ ਹੀ ਇੱਥੇ ਆਪਾਂ ਗੱਡੀ ਲਾ ਕੇ ਅਤੇ ਖਲੋ ਗਏ ਹਾਂ ਅਤੇ ਹੁਣ ਚੱਲਦੇ ਹਾਂ ਹੁਣ ਚੁੱਕਦੇ ਹਾਂ ਯੂਟਰਨ ਲਈ ਹਾਂ ਉਹਨੂੰ ਚੁੱਕਦੇ ਹਾਂ ਅਤੇ ਲੈ ਕੇ ਘਰ ਚੱਲਦੇ ਹਾਂ ਚਲੋ ਚਲੀਏ ਮੈਂ ਪਿੱਛੇ ਵੇਖ ਲਾਂ ਕਿ ਗੱਡੀ ਤਾਂ ਨਹੀਂ ਨਾਲ ਲੱਗ ਕੇ ਖਲੋਤੀ ਗੱਡੀ ਆਪਾਂ ਪਿੱਛੇ ਕਰਨੀ ਹੈ ਥੋੜ੍ਹੀ ਫੇਰ ਨਿਕਲਣੀ ਹਾਂਜੀ ਜੀ ਮੁੰਡਾ ਉਹ ਲੱਭ ਗਿਆ ਮੁੰਡਾ ਉਹ ਵੇਖਣ ਲੱਭ ਗਿਆ ਮੋਬਾਈਲ ਬਣ ਗਿਆ ਹੁਣ ਆਪਾਂ ਚੱਲੇ ਹਾਂ ਹਮਦਾਨੀਆ ਇਹ ਤਕਰੀਬਨ ਕੋਈ 1.5 ਘੰਟੇ 40 ਮਿੰਟਾਂ ਦਾ ਰਾਹ ਇੱਥੋਂ ਫਲਸਤੀਨ ਤੋਂ ਸਾਰੀ ਮੋਬਾਈਲਾਂ ਦੀ ਮਾਰਕੀਟ ਇੱਧਰ ਠੀਕ ਹੈ ਕੁਛ ਬੜਾ